नमस्कार, हलचल में आपका स्वागत है। सबसे पहले नजर डालते हैं अपने शहर और आसपास की हलचल पर। हरियाणा के मुख्यमंत्री नायब सिंह सैनी स्वामी मोहनदास आश्रम में नतमस्तक होने के लिए पहुंचे, गुरु मां सोमा देवी से लिया आशीर्वाद। जालंधर के बाबू जगजीवन राम चौक में आम आदमी पार्टी के नेताओं व कार्यकर्ताओं ने किया धरना प्रदर्शन, अरविंद केजरीवाल की रिहाई की मांग। जीरा में वार्षिक जोड़ मेले के उपलक्ष्य में बाबा मौज ने लंगर एंड वेलफेयर सोसाइटी ने लगाया विशाल भंडारा, इलाका विधायक नरेश कटारिया ने किया शुभारंभ। और अब हलचल विस्तार से। जालंधर, जयपुर, हरिद्वार, कनाडा पीठाधीश स्वामी मोहनदास आश्रम में हरियाणा के मुख्यमंत्री नायब सिंह सैनी और ऊर्जा मंत्री हरियाणा माथा टेकने के लिए पहुंचे। वहां पर उन्होंने मुख्य गद्दी नशीन गुरु मां सोमा देवी जी से आशीर्वाद दिया। इस मौके पर स्वामी मोहनदास मॉडल स्कूल के चेयरमैन लवनेंद्र वर्मा, अनिल और सुनील भी शामिल थे। सबने उनका स्वागत किया। गौरतलब रहे कि ये महाराज जी से बहुत पुराने जुड़े हैं। जब ये यहाँ पर विधायक भी नहीं थे तब से इन्होंने महाराज जी से नामदान लिया हुआ है और नामदान के बाद ही ये विधायक बने। तो वही नारायणगढ़ से फिर विधायक बने, कुरुक्षेत्र से। अब ये कुरुक्षेत्र गुरुघर से पिछले 15-20 वर्ष से जुड़े हुए हैं। जालंधर से हलचल के लिए कैमरामैन सुरेंद्र बाबा की रिपोर्ट। के बाबू जगजीवन राम चौक में आम आदमी पार्टी के कार्यकर्ताओं ने पार्टी सुप्रीमो अरविंद केजरीवाल की जेल से रिहाई की मांग को लेकर धरना प्रदर्शन किया। इस मौके पर जालंधर पश्चिम से पार्टी के उम्मीदवार मोहिंदर भगत ने कहा कि भाजपा सरकार ईडी और सीबीआई का दुरुपयोग कर रही है। उन्होंने आगे कहा कि केजरीवाल पर कोई भी आरोप साबित नहीं हो पाया है। वही उन्होंने कहा कि भारत के इतिहास में ये पहली बार हुआ है कि निचली अदालत के अरविंद केजरीवाल की रिहाई के आदेश की प्रति के बिना ही दिल्ली हाई कोर्ट ने जमानत रिहाई आदेश पर स्थगन आदेश पारित कर दिया। सुप्रीम कोर्ट ने भी इस स्थगन आदेश पर अपनी प्रतिक्रिया देते हुए कहा कि जमानत आदेश की प्रति के बिना ही स्थगन आदेश कैसे पारित कर दिया गया। वहीं उन्होंने आगे कहा कि सुप्रीम कोर्ट से अरविंद केजरीवाल को जमानत मिल जानी थी, इसी कारण भाजपा सरकार के इशारे पर सीबीआई ने अरविंद केजरीवाल को गिरफ्तार कर लिया। उन्होंने चेतावनी दी कि अगर भाजपा की ऐसी नीतियां जारी रहीं तो जल्द ही ये सरकार गिर जाएगी। उन्होंने अरविंद केजरीवाल की जल्द रिहाई की उम्मीद जताई। तो वहीं इस मौके पर पंजाब कंटेनर बोर्ड और वेयर हाउस की चेयरपर्सन राजविंदर कौर थियाड़ा, कैबिनेट मंत्री मीथियर, वरिष्ठ आप नेता चंदन गरेवाल, शोभा भगत, कैबिनेट मंत्री कुलदीप धालीवाल, डॉक्टर बीडी शर्मा और पार्टी के अन्य कार्यकर्ता भी उपस्थित रहे। जालंधर से हलचल के लिए कैमरामैन रजनीश शर्मा की रिपोर्ट। मुजाहरा कर रही है, प्रोटेस्ट कर रही है, क्योंकि कानून दे विच रहिंदे होए किसी भी इंसान नूं परेशान नहीं किया जाना चाहिए। असीं मंग करते हैं
ਦੇਖੋ ਤੁਹਾਡੇ ਸਾਹਮਣੇ ਅੱਜ ਸੋਰਨ ਪੂਰਵ ਸੀਐਮ ਜੋ ਅੱਜ ਕੋਰਟ ਨੇ ਕਿਹਾ ਹੈਗਾ ਕਿ ਈਡੀ ਦਾ ਜਿਹੜਾ ਹੈਗਾ ਸੀ ਮੁਕੱਦਮਾ ਕੇਸ ਕੀਤਾ ਹੈ ਦੈਟ ਵਾਜ ਬੇਸਲੈਸ। ਇਸ ਤੋਂ ਸਾਫ ਜਾ ਰਿਹਾ ਕਿ ਸਰਕਾਰ ਧੱਕਾ ਕਰ ਰਹੀ ਹੈ ਔਰ ਉਹਦੇ ਕਾਰਨ ਹੀ ਦੇਸ਼ ਦੀ ਜਨਤਾ ਨੇ ਲੋਕ ਸਭਾ ਦੇ ਵਿੱਚ ਉਹਨਾਂ ਦੀਆਂ 303 ਤੋਂ 240 'ਤੇ ਲੈਂਦਾ। ਇਸ ਕਰਕੇ ਜੇ ਇੱਦਾਂ ਹੀ ਲੱਗਾ ਤਾਂ ਅਗਲੀ ਵਾਰੀ ਜਿਹੜਾ ਹੈਗਾ ਉਹਨਾਂ ਦਾ 200 ਦੇ ਵਿੱਚ ਥੱਲੇ ਆ ਜਾਣਗੇ। ਸੋ ਅੱਜ ਜਨਤਾ ਜਾਗਰੂਕ ਹੈ, ਉਹਨਾਂ ਨੇ ਇਨਫੈਕਟ ਕੇਂਦਰ ਸਰਕਾਰ ਨੂੰ ਮੈਜੋਰਟੀ ਨਹੀਂ ਦਿੱਤੀ। ਇਸ ਕਰਕੇ ਅਗਰ ਇੱਦਾਂ ਚੱਲੇਗਾ ਤਾਂ ਬਹੁਤ ਜਲਦੀ ਸਰਕਾਰ ਗਿਰ ਜਾਏਗੀ। ਕੇਂਦਰ ਸਰਕਾਰ ਲੰਬਾ ਸਮਾਂ ਨਹੀਂ ਚੱਲੇਗੀ। ਬਿਨਾ ਕੋਰਟ ਦਾ ਆਰਡਰ ਦੇਖੇ ਹੋ ਆਰਡਰ ਜੇ ਦਿੱਤਾ ਨਾ ਸੀ ਹਾਈਕੋਰਟ ਨੇ, ਹਾਈਕੋਰਟ ਨੇ ਸਟੇਅ ਕਰਤਾ। ਇਹਦੇ ਬਾਰੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਅਸੀਂ ਇਹੋ ਜਿਹਾ ਅਸੀਂ ਪਹਿਲਾਂ ਇਹੋ ਜਿਹਾ ਕਦੇ ਨਹੀਂ ਦੇਖਿਆ, ਇਹੋ ਜਿਹਾ ਰਾਤ ਕਦੇ ਨਹੀਂ ਦੇਖਿਆ, ਦਿਸ ਇਜ਼ ਅਨਯੂਜ਼ੁਅਲ ਆਰਡਰ। ਹੁਣ ਉਹਨਾਂ ਨੂੰ ਸੀਗਾ ਵੀ ਸੁਪਰੀਮ ਕੋਰਟ ਤੋਂ ਜਮਾਨਤ ਮਿਲ ਜਾਣੀ ਹੈ ਅਤੇ ਕੇਸ ਝੂਠਾ ਹੋਣ ਮਾਤਾ ਦੇ। ਸੋ ਸਾਰੇ ਕਾਇਦੇ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ, ਕੁਛ ਨਹੀਂ, ਕੋਈ ਜਿਹੜਾ ਜਿਹਨੂੰ ਬੰਦੇ ਨੂੰ ਅਰੈਸਟ ਕਰਨਾ। ਕੋਰਟਸ ਨੇ ਬੜੀ ਵਾਰੀ ਕਿਹਾ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਵੀ ਉਹਦੀਆਂ ਤੁਸੀਂ ਜਿਹੜੀ ਹੈਗੀ ਆ ਗਰਾਊਂਡ ਦਾ ਪ੍ਰੋਟੈਕਸ਼ਨ ਕੀ ਆ, ਤੁਹਾਡਾ ਕਿਉਂ ਅਰੈਸਟ ਕਰਨਾ ਚਾਹੁੰਦੇ ਆ, ਤੁਹਾਡੇ ਕੋਲ ਕੀ ਸਬੂਤ ਹੈ, ਕੁਛ ਤਾਂ ਦੱਸੋ ਅਗਲੇ ਨੂੰ, ਕੁਛ ਨਹੀਂ ਦੱਸਦੇ ਜੀ। ਸੁਪਰੀਮ ਕੋਰਟ ਦੀ ਨਹੀਂ ਮੰਨਦੇ, ਕਿਸੇ ਕੋਰਟ ਵਿਚਾਰੇ ਦੀ ਮੰਨਦੇ। ਸਰਕਾਰ ਧੋਖਾ ਦਿੱਤਾ ਅਯੋਧਿਆ ਦੇ ਵਿੱਚ, ਦੇਖੋ ਅੱਜ ਅਯੋਧਿਆ ਦਾ ਕੀ ਹਾਲ ਹੈ। ਆਮ ਪੱਥ ਵੀ ਟੁੱਟ ਗਿਆ, ਏਅਰਪੋਰਟ ਟੁੱਟ ਗਿਆ, ਜਿਹਦਾ ਉਦਘਾਟਨ ਮੋਦੀ ਜੀ ਨੇ ਕੀਤਾ, ਏਅਰਪੋਰਟ ਵੀ ਟੁੱਟ ਗਿਆ, ਸੜਕਾਂ ਵੀ ਟੁੱਟ ਗਈਆਂ, ਮੰਦਰ ਵੀ ਡੁੱਬ ਗਿਆ, ਪੂਰਾ ਅਯੋਧਿਆ ਡੁੱਬਿਆ ਹੋਇਆ ਜੀ। ਅੱਜ ਪਹਿਲੀ ਵਾਰ ਜਿਹੜੇ ਰੱਬ ਨੂੰ ਧੋਖਾ ਦਿੰਦੇ ਆ, ਭਗਵਾਨ ਰਾਮ ਨੂੰ ਧੋਖਾ ਦਿੰਦੇ, ਸਾਨੂੰ ਕੁਛ ਛੱਡਣਾ, ਬਿਲਕੁਲ ਝੂਠਾ ਦੇ ਪ੍ਰੇਮੀ ਦੇਸ਼ ਆ ਜੀ ਅਸੀਂ ਦਿੱਤਾਂਗੇ। ਇੱਕ ਹੋਰ ਇਹਨਾਂ ਦੇ ਜਿਹੜੇ ਫਰੋਡ ਦੀ ਬਹੁਤ ਵੱਡੀ ਐਗਜ਼ਾਮਪਲ ਹੈ ਜੀ, ਨੀਟ ਟੈਸਟ ਦੇ ਬਾਰੇ ਜੁੜਿਆ ਹੈਗਾ ਵੀ ਨੀਟ ਦਾ ਪੇਪਰ ਲੀਕ ਹੋਇਆ, ਉਹ ਨੀਟ ਯੂਜੀ ਸੀਗਾ, ਨੀਟ ਪੀਜੀ ਜਿਹੜਾ ਹੈਗਾ ਉਹ ਪੋਸਟਪੋਨ ਹੋ ਗਿਆ। ਗਵਰਨਮੈਂਟ ਆਫ ਇੰਡੀਆ ਦੀ ਲੈਟਰ ਹੈ ਜੀ, ਦਿਖਾਓ ਜਿਹੜਾ ਫੋਕਸ ਕਰੋ ਇਹਨੂੰ ਫੋਕਸ ਕਰੋ। ਇਹ ਕਹਿੰਦੇ ਜਿਹਦਾ ਨੀਟ ਪੀਜੀ ਦੇ ਵਿੱਚ ਪਿਛਲੇ ਸਾਲ ਦੀ ਆ, ਜਿਹਦਾ ਜ਼ੀਰੋ ਨੰਬਰ ਆਇਆ ਨਾ, ਜ਼ੀਰੋ ਨੰਬਰ ਉਹ ਵੀ ਐਡਮਿਸ਼ਨ ਲੈ ਸਕਦਾ। ਫਿਰ ਟੈਸਟ ਦਾ ਮਤਲਬ ਕੀ ਰਹਿ ਗਿਆ? ਆਹ ਦੂਜੀ ਲੈਟਰ ਹੈ ਜੀ, ਇਹ ਨਰਸਿੰਗ ਦੀ ਆ, ਉਹਦੇ ਵਿੱਚ ਇਹੀ ਕਰਤਾ ਵੀ ਜਿਹਦਾ ਜ਼ੀਰੋ ਨੰਬਰ ਆ ਐਡਮਿਸ਼ਨ ਲੈ ਲੈ। ਪਰਸੈਂਟ ਆਈ ਲੈ ਜੀ 50%, ਜਨਰਲ ਦੀ ਐਸ ਸੀ ਦੀ 40%, ਜਨਰਲ ਜਿਹੜੇ ਹੈਗੇ ਆ ਤੁਹਾਡੇ ਪੇਪਰ ਵਿੱਚ ਡਿਸਬਿਲਿਟੀ, ਉਹਨਾਂ ਦੀ 45%। ਜਿਹੜੇ 50% ਨੰਬਰ ਚਾਹੀਦੇ ਆ, ਬੱਚੇ ਮਿਹਨਤ ਕਰਦੇ ਆ, ਰਿਜ਼ਰਵ ਵਾਲਿਆਂ ਨੂੰ 40 ਚਾਹੀਦੇ ਆ, ਜਨਰਲ ਪੇਪਰ ਵਿੱਚ ਡਿਸਬਿਲਿਟੀ ਜਿਹੜੇ ਹੈਗੇ ਉਹਨਾਂ ਨੂੰ 45% ਚਾਹੀਦੇ ਆ, ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੋਸਾਇਟੀ ਕੀ ਔਰ ਸੇ ਵਾਰਸ਼ਿਕ ਜੋੜ ਮੇਲੇ ਕੀ ਉਪਲਕਸ਼ ਮੇਂ ਜੀਰਾ ਕੇ ਮਲੋਕੇ ਰੋਡ ਪਰ ਇੱਕ ਵਿਸ਼ਾਲ ਭੰਡਾਰੇ ਕਾ ਆਯੋਜਨ ਕੀਆ ਗਿਆ, ਜਿਸ ਕਾ ਸ਼ੁਭਾਰੰਭ ਜੀਰਾ ਵਿਧਾਇਕ ਨਰੇਸ਼ ਕਟਾਰੀਆ ਨੇ ਵਿਸ਼ੇਸ਼ ਰੂਪ ਸੇ ਉਪਸਥਿਤ ਹੋਕਰ ਕੀਆ। ਇਸ ਦੌਰਾਨ ਵਿਧਾਇਕ ਨਰੇਸ਼ ਕਟਾਰੀਆ ਨੇ ਪੱਤਰਕਾਰੋਂ ਸੇ ਬਾਤਚੀਤ ਕਰਤੇ ਹੋਏ ਜਹਾਂ ਬਾਬਾ ਮੌਜਦੀਨ ਲੰਗਰ ਐਂਡ ਵੈਲਫੇਅਰ ਸੋਸਾਇਟੀ ਦੁਆਰਾ 10 ਜੁਲਾਈ ਕੋ ਕਰਵਾਏ ਜਾ ਰਹੇ 5 ਗਰੀਬ ਪਰਿਵਾਰੋਂ ਕੀ ਲੜਕੀਓਂ ਕੇ ਵਿਵਾਹ ਕੋ ਲੇਕਰ ਉਨ੍ਹੇ ਸ਼ੁਭਕਾਮਨਾਏ ਦੀ, ਤੋ ਵਹੀਂ ਸ਼ਹਿਰ ਵਾਸੀਓਂ ਕੋ ਭੀ ਇਸ ਸ਼ੁਭ ਕਾਰਯ ਮੇਂ ਆਪਣਾ ਯੋਗਦਾਨ ਦੇਣੇ ਕੀ ਅਪੀਲ ਕੀ। ਜੀਰਾ ਸੇ ਹਲਚਲ ਕੇ ਲੀਏ ਸਤੀਸ਼ ਵਿੱਚ ਕੀ ਰਿਪੋਰਟ। ਜੀਰਾ ਸ਼ਹਿਰ ਦੇ ਵਿੱਚ
ਬਾਬਾ ਮੌਜਦੀਨ ਜੀ ਦੀ ਇਸ ਪਵਿੱਤਰ ਦਰਗਾਹ 'ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੌਜਦੀਨ ਲੰਗਰ ਸੇਵਾ ਸੁਸਾਇਟੀ ਵੱਲੋਂ ਜੋ ਉਪਰਾਲਾ ਕੀਤਾ ਗਿਆ ਵਾ, ਇਹ ਹਰ ਸਾਲ ਅੱਗੇ ਕੋਈ ਨਾ ਕੋਈ ਗਾਉਣ ਵਾਲਾ ਵੀ ਸੱਦੇ ਹੁੰਦੇ ਸੀ, ਪਰ ਐਤਕੀ ਇਹਨਾਂ ਨੇ ਬੜੀ ਵਧੀਆ ਸੋਚ ਸੋਚੀ ਆ। ਉਹ ਜਿਹੜਾ ਪੈਸਾ ਵਾ ਉਹ ਆਪਾਂ ਕਿਉਂ ਨਾ ਹੋਵੇ ਗਰੀਬਾਂ ਦੀਆਂ ਲੜਕੀਆਂ ਦੀਆਂ ਸ਼ਾਦੀਆਂ 'ਤੇ ਲਾਈਏ, ਅਤੇ ਮੈਂ ਇਸ ਗੱਲ ਦੀ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਜਿਨ੍ਹਾਂ ਨੇ ਇੱਕ ਚੰਗੀ ਸੋਚ ਲੈ ਕੇ ਅੱਜ ਲੰਗਰ ਵੀ ਲਾਇਆ, ਚਾਦਰ ਵੀ ਚੜ੍ਹਾਈ ਆ, ਸ਼ਰਧਾ ਨਾਲ ਸਾਰਾ ਪਰਿਵਾਰ ਆਪਦਾ ਵੀ ਇਹਨਾਂ ਦਾ ਪਰਿਵਾਰ ਸਾਰਾ ਅਤੇ ਸ਼ਹਿਰ ਦੇ ਬਹੁਤ ਨਾਮੀ ਪਰਿਵਾਰ ਆ ਜਾਣ ਕੇ ਜਿਨ੍ਹਾਂ ਦੀ ਬਦੌਲਤ ਅੱਜ ਸਾਰਿਆਂ ਨੇ ਰਲ ਮਿਲ ਕੇ ਬੜੀ ਖੁਸ਼ੀ ਮਨਾਈ, ਲੰਗਰ ਲਾਇਆ, ਜਲੇਬੀਆਂ ਵੀ, ਪ੍ਰਸ਼ਾਦੇ ਵੀ, ਸਾਰਾ ਕੁਛ ਕੀਤਾ ਇਹਨਾਂ ਨੇ। ਪਰ ਜਿਹੜਾ ਆਹ ਬੜਾ ਵਧੀਆ ਸੋਚਿਆ ਵਾ ਜਿਹੜਾ ਕਿ ਗਰੀਬਾਂ ਦੀਆਂ ਸ਼ਾਦੀਆਂ ਕਰਦੀਆਂ ਗਰੀਬ ਲੜਕੀਆਂ ਦੀਆਂ, ਉਹ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਅਤੇ ਉਸ ਬਾਬਾ ਮੌਜਦੀਨ ਜੀ ਦੀ ਦਰਗਾਹ 'ਤੇ ਮੈਂ ਇਹੀ ਅਰਦਾਸ ਕਰਦਾ, ਬਾਬਾ ਮੌਜਦੀਨ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਇਸੇ ਤਰ੍ਹਾਂ ਇਹਨਾਂ 'ਤੇ ਹੱਥ ਰੱਖੇ ਅਤੇ ਇਹ ਤਰੱਕੀ ਕਰਦੇ ਰਹਿਣ। 14 ਜੁਲਾਈ ਦਿਨ ਐਤਵਾਰ ਇਸ ਸੁਸਾਇਟੀ ਵੱਲੋਂ ਇਹਨਾਂ ਨੇ 5 ਲੜਕੀਆਂ ਦੀਆਂ ਸ਼ਾਦੀਆਂ ਦਾ ਜੇ ਉਪਰਾਲਾ ਕੀਤਾ, ਅਤੇ ਇਹ ਕਹਿੰਦੇ ਆ ਵੀ ਅਸੀਂ ਪੂਰਾ ਸਮਾਨ ਦੇਵਾਂਗੇ, ਪੂਰੀ ਇੱਜ਼ਤ ਮਾਣ ਕਰਾਂਗੇ ਜਿਹੜੇ ਬਰਾਤੀਏ ਆਉਣਗੇ, ਅਤੇ ਪੂਰਾ ਪ੍ਰਬੰਧ ਕੀਤਾ ਹੋਇਆ ਵਾ। ਮੈਂ ਇਹਨਾਂ ਨੂੰ ਇਸ ਗੱਲ ਦੀ ਬਹੁਤ ਬਹੁਤ ਮੁਬਾਰਕ ਦੇਣਾ ਅਤੇ ਇਹੀ ਕਾਮਨਾ ਕਰਦਾ, ਇਹ ਬਾਬਾ ਮੌਜਦੀਨ ਇਹਨਾਂ 'ਤੇ ਮਿਹਰ ਭਰਿਆ ਹੱਥ ਰੱਖੀ। ਇਨਰ ਵੀਲ ਕਲੱਬ ਜਲੰਧਰ ਈਡੀ ਦੁਆਰਾ ਭਾਈ ਕਨ੍ਹੱਈਆ ਜੀ ਕੇਅਰ ਸਰਵਿਸ ਵੈਲਫੇਅਰ ਸੋਸਾਇਟੀ ਮੋਹਾਲੀ ਕੇ ਸਹਿਯੋਗ ਸੇ ਜਲੰਧਰ ਕੇ ਗਾਓ ਮੰਡ ਮੇ ਨਿਸ਼ੁਲਕ ਸਿਲਾਈ ਸੈਂਟਰ ਖੁੱਲ੍ਹਾ ਗਿਆ। ਇਸ ਅਵਸਰ ਪਰ ਕਲੱਬ ਕੀ ਸਟੇਟ ਅਵਾਰਡੀ ਬੀਬੀ ਰੇਸ਼ਮ ਕੌਰ ਕੀ ਅਗਵਾਈ ਮੇਂ ਇਸ ਸੈਂਟਰ ਕਾ ਸ਼ੁਭਾਰੰਭ ਕੀਆ ਗਿਆ। ਇਸ ਸਿਲਾਈ ਸੈਂਟਰ ਮੇਂ 25 ਲੜਕੀਓਂ ਕੋ ਸਿਲਾਈ ਸ਼ਿਕਸ਼ਾ ਦੀ ਜਾਏਗੀ ਜੋ ਕਿ ITI ਕੇ ਸਿਲੇਬਸ ਕੇ ਮੁਤਾਬਿਕ ਸਿਖਾਇਆ ਜਾਏਗਾ। ਯੇ ਕੋਰਸ 6 ਮਹੀਨੇ ਕਾ ਹੋਗਾ ਜਿਸਮੇਂ ਪ੍ਰਤੀ ਦਿਨ 3 ਘੰਟੋਂ ਕੀ ਕਲਾਸ ਹੋਗੀ। ਵੀ ਉਹਨੇ ਕਿਹਾ ਕਿ ਕੋਰਸ ਪੂਰਾ ਕਰਨ ਕੇ ਬਾਅਦ ਲੜਕੀਓਂ ਕੋ ਸਰਟੀਫਿਕੇਟ ਔਰ ਮਸ਼ੀਨੇ ਵੀ ਦੀ ਜਾਏਗੀ ਤਾਂ ਕਿ ਬੇਟੀ ਬਚਾਓ ਔਰ ਬੇਟੀ ਪੜ੍ਹਾਓ ਵ ਵੂਮੈਨ ਇੰਪਰੂਵਮੈਂਟ ਕੋ ਪ੍ਰਫੁੱਲਿਤ ਕੀਆ ਜਾ ਸਕੇ। ਯੇ ਸੈਂਟਰ ਸੋਸਾਇਟੀ ਕੇ ਚੇਅਰਮੈਨ ਕ੍ਰਿਸ਼ਨ ਕੁਮਾਰ ਸੈਨੀ ਕੀ ਰਹਿਨੁਮਾਈ ਮੇਂ ਚਲਤਾ ਹੈ। ਵੀ ਗੁਰਦੁਆਰਾ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਕੇ ਪ੍ਰਧਾਨ ਸਰਬਜੀਤ ਕੁਮਾਰ, ਹਰਮੇਸ਼ ਲਾਲ, ਦਾਰਾ ਸਿੰਘ, ਹਰਬੰਸ ਲਾਲ, ਸੋਸਾਇਟੀ ਕੇ ਪ੍ਰਧਾਨ ਸੰਜੀਵ ਛਾਬੜਾ, ਸੁਰਿੰਦਰ ਕੁਮਾਰ ਚੁਗ, ਰੇਸ਼ਮ ਕੌਰ, ਡਾਕਟਰ ਤਰਸੀਮ ਲਾਲ, ਰਾਜਰਾਣੀ, ਰੇਖਾ ਦੇਵੀ, ਵਿੱਕੀ, ਮਨਮੋਹਨ ਸੂਰੀ ਵੀ ਮੌਜੂਦ ਰਹੀ। ਇਸ ਅਵਸਰ ਪਰ ਆਏ ਹੋਏ ਸਭੀ ਗਣਮਾਨਯ ਵਿਅਕਤੀਆਂ ਕੋ ਸਿਰੋਪਾ ਦੇ ਕਰ ਸਨਮਾਨਿਤ ਕੀਆ ਗਿਆ। ਜਲੰਧਰ ਸੇ ਹਲਚਲ ਕੇ ਲਈ ਕੈਮਰਾਮੈਨ ਸੁਦੇਸ਼ ਭਗਤ ਕੀ ਰਿਪੋਰਟ। ਸਾਡੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਵਾਸਤੇ ਆਏ ਹੈ, ਇਸ ਦੇ ਨਾਲ ਨਾਲ ਡਾਕਟਰ ਸਾਹਿਬ, ਮੈਡਮ ਰਿਸ਼ਭ ਕੌਰ ਜੀ ਔਰ ਗੁਰੂ ਰਵਿਦਾਸ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮੈਂਬਰ ਸਾਹਿਬਾਨ, ਜਿਨ੍ਹਾਂ ਦਾ ਅਸੀਂ ਤਹਿ ਦਿਲ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਲੈਣ ਵਾਸਤੇ ਇੱਕ ਜਗ੍ਹਾ ਜਿਹੜੀ ਹੈ ਪ੍ਰੋਵਾਈਡ ਕੀਤੀ ਹੈ। ਆਮ ਤੌਰ 'ਤੇ ਜਗ੍ਹਾ ਜਿਹੜੀ ਹੈ ਲੈਣੀ ਬਹੁਤ ਮੁਸ਼ਕਲ ਹੁੰਦੀ ਹੈ, ਇਸ ਵਾਸਤੇ ਕਮੇਟੀ ਦਾ ਵੀ ਧੰਨਵਾਦ, ਖਾਸ ਕਰਕੇ ਮੈਡਮ ਰਿਸ਼ਭ ਕੌਰ ਜੀ ਦਾ ਜਿਹੜੇ ਕਿ ਸਾਡੇ ਇਸ ਏਰੀਏ ਦੇ ਕੋਆਰਡੀਨੇਟਰ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿਉਂਕਿ ਇਹਨਾਂ ਨੂੰ ਕੋਈ ਤਨਖਾਹ ਨਹੀਂ ਅਸੀਂ ਦਿੰਦੇ, ਲੇਕਿਨ ਫਗਵਾੜਾ ਸੈਂਟਰ ਚੱਲ ਰਿਹਾ ਸਾਡਾ, ਇੱਥੇ ਚੱਲ ਰਿਹਾ, ਉਸ ਨੂੰ ਸਾਰੇ ਨੂੰ ਆਪਣਾ ਸਮਾਂ ਕੱਢ ਕੇ ਕੋਆਰਡੀਨੇਟ ਕਰਦੇ ਹਾਂ ਇਹਨਾਂ ਵਾਸਤੇ। ਸਭ ਤੋਂ ਪਹਿਲਾਂ ਤਾਂ ਉਸ ਪਰਮਪਿਤਾ ਪਰਮਾਤਮਾ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ
ਜਿਹਨੇ ਇੰਨੇ ਚੰਗੇ ਲੋਕਾਂ ਦੇ ਵਿੱਚ ਬੈਠਣ ਦਾ ਮੌਕਾ ਦਿੱਤਾ ਔਰ ਅਸੀਂ ਬਲੈਸਡ ਹਾਂ। ਮੈਂ ਹਰ ਵਾਰ ਸੈਨੀਵਾਲ ਸਾਹਿਬ ਨੂੰ ਕਹਿੰਦਾ ਹੁੰਦਾ ਕਿ ਅਸੀਂ ਕੁਛ ਨਹੀਂ ਕਰਾਉਂਦੇ, ਸਾਰਾ ਕੁਝ ਪਰਮਾਤਮਾ ਕਰਾ ਰਿਹਾ ਹੈਗਾ ਔਰ ਅਸੀਂ ਲੱਕੀ ਹਾਂ ਵੀ ਇੰਨੀਆਂ ਗ੍ਰੇਟ ਪਰਸਨੈਲਿਟੀ ਦੇ ਵਿੱਚ ਸਾਨੂੰ ਬੈਠਣ ਦਾ ਮੌਕਾ ਮਿਲਦਾ। ਦੂਜਾ ਧੰਨਵਾਦ ਕਰਦਾ ਹੈਗਾ ਮੈਡਮ ਦਾ, ਡਾਕਟਰ ਸਾਹਿਬ ਦਾ, ਜਿਨ੍ਹਾਂ ਨੇ ਆਪਦੀ ਰਿਟਾਇਰਮੈਂਟ ਤੋਂ ਬਾਅਦ ਡਿਸੀਜ਼ਨ ਲਿਆ। ਨਹੀਂ ਤਾਂ ਜ਼ਿਆਦਾਤਰ ਰਿਟਾਇਰਮੈਂਟ ਤੋਂ ਬਾਅਦ ਕੀ ਹੁੰਦਾ ਹੈਗਾ ਕਿ ਮੈਂ ਅੱਗੇ ਫਰਦਰ ਹੋਰ ਜੋਬ ਕਰਾਂ। 99% ਲੋਕ ਇਹ ਸੋਚਦੇ ਆ ਕਿ ਰਿਟਾਇਰਮੈਂਟ ਕਰੇ ਘਰੇ ਨਹੀਂ ਬਹਿਣਾ, ਹੋਰ ਪੈਸੇ ਕਮਾਈਏ, ਸੋਚਦੇ ਆ ਨਾ। ਆਹੋ ਕਿ ਨਾ ਆਹੋ, ਹੈ ਚਾਹ ਚੁ ਪੀ ਕੇ ਆਏ ਹੋ ਸਾਰੇ, ਆਵਾਜ਼ ਨਿਕਲ ਸਕਦੀ ਅੰਦਰ ਥੋੜ੍ਹੀ। ਸੋ ਉਹ ਚੀਜ਼ ਹੈ, ਇਹਨਾਂ ਦੇ ਇਹਨਾਂ ਲਈ ਕਲੈਪਿੰਗ ਬਣਦੀ ਹੈ, ਬਣਦੀ ਹੈ ਨਾ। ਉਸ ਤੋਂ ਬਾਅਦ ਧੰਨਵਾਦ ਕਰਦੇ ਹੈਗੇ ਸੈਣੀ ਸਾਹਿਬ ਅਤੇ ਉਹਨਾਂ ਦੀ ਟੀਮ ਰਾਵੜਾ ਜੀ। ਇਹ 8-9 ਜਾਣੇ ਹੈਗੇ ਆ, ਉਹ ਸਾਰਾ ਦਿਨ ਰਾਤ ਲੱਗੇ ਰਹਿੰਦੇ ਹੈਗੇ ਆ। ਇੱਕੋ ਏਮ ਹੈ ਕਿ ਯਾਰ ਬੱਚਿਆਂ ਨੂੰ ਹੋਰ ਵਧੀਆ ਗਰੋ ਕਿਵੇਂ ਕਰ ਸਕਦੇ ਹੈਗੇ, ਹੋਰ ਬੈਟਰ ਕਿਵੇਂ ਕਰ ਸਕਦੇ ਆ, ਲੋਕਾਂ ਦਾ ਭਲਾ ਕਿਵੇਂ ਕਰ ਸਕਦੇ ਹੈਗੇ ਆ। ਨਿਰਸਵਾਰਥ ਹੋ ਕੇ ਸੇਵਾ ਕਰਦੇ ਆ, ਕਦੇ ਕੋਈ ਮਨ 'ਚ ਨਹੀਂ ਆਇਆ ਗਾ ਕਿ ਕੋਈ ਪੈਸਾ ਕਮਾਉਣਾ, ਕੁਛ ਇੱਦਾਂ ਦਾ ਨਹੀਂ। ਇਹਨਾਂ ਲਈ ਵੀ ਜ਼ਬਰਦਸਤ ਕਲੈਪਿੰਗ ਬਣਦੀ ਹੈ। ਔਰ ਤੀਜੀ ਜਿਹੜੀ ਮੋਸਟ ਇੰਪੋਰਟੈਂਟ ਗੱਲ, ਅੱਜ ਦੀ ਘੜੀ 'ਚ ਜਿੰਨੇ ਵੀ ਵੱਡੇ ਕਾਮਯਾਬ ਲੋਕ ਹੋਏ ਹੈ, ਜਾਂ ਮੈਡਮ ਹੁਣ ਵੱਡੇ ਲੈਵਲ 'ਤੇ ਰਿਟਾਇਰ ਹੋਏ ਆ, ਜਾਂ ਸੈਨੀ ਸਾਹਿਬ ਹੋਏ ਆ, ਜੋ ਵੀ ਹੋਏ ਆ, ਉਹ ਕਿਵੇਂ ਹੋਏ ਆ? ਉਹ ਪੜ੍ਹੇ ਲਿਖੇ ਸੀਗੇ, ਆਹੋ ਕਿ ਨਾ ਆਹੋ, ਪੜ੍ਹੇ ਹੋਏ ਸੀ ਨਾ, ਉਹ ਸਕੂਲ 'ਚ ਪੜ੍ਹੇ ਸੀਗੇ, ਜੇ ਸਕੂਲ ਹੈਗਾ ਸੀ ਤਾਂ ਉਹਨਾਂ ਨੇ ਐਜੂਕੇਸ਼ਨ ਲਈ। ਤਾਂ ਕਮੇਟੀ ਦਾ ਧੰਨਵਾਦ ਕਰਦੇ ਹੈਗੇ ਆ ਜਿਨ੍ਹਾਂ ਨੇ ਜਗ੍ਹਾ ਦਿੱਤੀ ਜਿਹਦੇ ਵਿੱਚ ਤੁਸੀਂ ਰਹਿ ਕੇ ਕੰਮ ਕਰਕੇ ਸਿਲਾਈ ਸਿੱਖ ਕੇ ਲੱਖਾਂ ਰੁਪਏ ਦੀ ਆਮਦਨ ਕਮਾ ਸਕਦੇ ਹਾਂ, ਤਾਂ ਉਹਨਾਂ ਦਾ ਧੰਨਵਾਦ ਕਰਦਾ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸਭ ਤੋਂ ਪਹਿਲਾਂ ਮੈਂ ਇੱਕੋ ਹੀ ਗੱਲ ਕਰੂੰਗਾ ਤੁਹਾਡੇ ਸਾਰਿਆਂ ਨਾਲ, ਵਾਇਰ ਕਲੀਅਰ ਕਰ ਲਓ ਕਿਉਂ ਕੰਮ ਕਰਨਾ, ਹਾਓ ਕੋਈ ਮੈਟਰ ਨਹੀਂ ਕਰਦੀ। ਐਂਡ ਆਫ ਦਾ ਡੇ ਪੋਕਟ ਕੀ ਕਹਿੰਦੀ, ਸਲਿਊਟ ਉਹਨੂੰ ਹੈ, ਤੁਸੀਂ ਕਿੰਨੇ ਪੈਸੇ ਕਮਾਉਂਦੇ ਹੋ, ਆਹ ਇਸ਼ਾਰਾ ਸਮਝਦੇ ਹੋ? ਅਨਪੜ੍ਹ ਬੰਦੇ ਨੂੰ ਵੀ ਪਤਾ ਇਹਨੂੰ ਇਹਦਾ ਮਤਲਬ ਕੀ ਹੈ, ਸਮਝਦੇ ਹੋ ਨਾ? ਇਹਦੇ ਲਈ ਕੋਈ PhD ਦੀ ਜ਼ਰੂਰਤ ਤਾਂ ਨਹੀਂ। ਅਤੇ 50 ਰੁਪਏ ਦਾ ਨਾਰੀਅਲ ਲੈਣਾ ਹੋਵੇ ਨਾ, 3 ਵਾਰੀ ਖੜਕਾਨੇ ਪਾ ਲਈ ਹੋਇਆ ਕਿ ਨਹੀਂ ਹੈਗਾ, ਕੀਮਤ ਕੀ ਹੈ ਉਹਦੀ? ਅਤੇ ਜੇ ਲੱਖਾਂ ਕਰੋੜਾਂ ਰੁਪਏ ਦੀ ਆਮਦਨ ਉੱਪਰ ਵਾਲੇ ਨੇ ਦੇਣੀ ਹੈ ਤਾਂ ਖੜਕਾ ਕੇ ਤਾਂ ਦੇਖੂਗਾ, ਆਹੋਗੇ ਨਾ ਆਹੋ? ਇੱਕ ਪੱਥਰ ਪੈਰਾਂ 'ਚ ਹੈ ਔਰ ਇੱਕ ਪੱਥਰ ਜਿਹਦੀ ਮੂਰਤੀ ਕਰਦੇ ਆ, ਜਿਹਦੀ ਪੂਜਾ ਕਰਦੇ ਆ, ਉਹਨੇ ਕਿੰਨੇ ਕੁ ਸਾਂਚੇ 'ਚ ਕਿੰਨੇ ਕੁ ਡੋਕਰਾ ਕਿੰਨਾ ਕੁਛ ਖਾਧਾ ਜਿਹਦੇ ਕਰਕੇ ਹੁਣ ਉਹਦੀ ਪੂਜਾ ਹੁੰਦੀ ਹੈ। ਰੇਸ਼ਮ ਕੌਰ, ਸਟੇਟ ਵਾਡੀ ਐਂਡ ਗਵਰਨਰ ਵਾਡੀ, ਰਿਟਾਇਰਡ ਲੈਕਚਰਰ ਫਿਜ਼ੀਕਲ ਐਜੂਕੇਸ਼ਨ। ਅਤੇ ਆਫਟਰ ਰਿਟਾਇਰਮੈਂਟ ਮੈਂ ਜਿਹੜਾ ਮੁੱਦਾ ਚੱਕਿਆ ਸੀਗਾ, ਕੰਮ ਸ਼ੁਰੂ ਕੀਤਾ ਸੀ, ਉਹ ਸਮਾਜ ਦੇ ਵਿੱਚ ਜਿਹੜੀਆਂ ਸਾਡੀਆਂ ਲੜਕੀਆਂ ਆ ਉਹਨਾਂ ਨੂੰ ਕਿਵੇਂ ਸਸ਼ਕਤ ਕਰਨਾ ਹੈ, ਉਹਨਾਂ ਨੂੰ ਕਿਵੇਂ ਪੈਰਾਂ ਦੇ ਉੱਤੇ ਖੜ੍ਹੇ ਕਰਨਾ ਆ, ਉਸ ਦੇ ਵਾਸਤੇ ਅਸੀਂ ਜਿਹੜਾ ਸਿਲਾਈ ਸੈਂਟਰ ਹੈ ਉਹ ਸ਼ੁਰੂ ਕੀਤੇ ਹੈਗੇ ਆ। ਔਰ ਅੱਜ ਤੱਕ ਮੇਰੇ ਜਿਹੜੇ ਆ 2 ਸਿਲਾਈ ਸੈਂਟਰ ਆ ਉਹ ਕੰਪਲੀਟ ਹੋ ਗਏ ਆ। 6-6 ਮਹੀਨੇ ਦਾ ਕੋਰਸ ਭਾਈ ਕਨੱਈਆ ਜੀ ਕੇਅਰ ਸਰਵਿਸ ਵੈਲਫੇਅਰ ਸੁਸਾਇਟੀ ਮੋਹਾਲੀ ਵੱਲੋਂ, ਉਹਨਾਂ ਕੋਲੋਂ ਪੂਰਾ ਸਹਿਯੋਗ ਜਿਹੜਾ ਲੈ ਕੇ ਅਤੇ ਇਹ ਸੈਂਟਰ ਮੈਂ ਜਲੰਧਰ ਵੀ ਸ਼ੁਰੂ ਕੀਤੇ ਸੀ। ਸਭ ਤੋਂ ਪਹਿਲਾਂ ਸੈਂਟਰ ਜਿਹੜਾ 6 ਮਹੀਨੇ ਦਾ ਸੀਗਾ ਉਹ ਮਕਸੂਦਾ ਵਿਖੇ ਸ਼ੁਰੂ ਕੀਤਾ ਸੀਗਾ। ਜਿਹੜੇ ਬੱਚੇ ਸਾਡੇ ਉਸ ਵਿੱਚੋਂ ਪਾਸ ਹੋ ਗਏ ਆ ਉਹਨਾਂ ਨੂੰ ਅਸੀਂ ਸਿਲਾਈ ਮਸ਼ੀਨਾਂ 'ਤੇ ਸਰਟੀਫਿਕੇਟ ਦਿੱਤੇ ਆ। ਉਸ ਤੋਂ ਬਾਅਦ ਜਿਹੜਾ ਅਗਲਾ ਮੇਰਾ ਸੈਂਟਰ ਸੀਗਾ ਉਸ ਦੇ ਨਾਲ ਹੀ ਉਹ ਅਸੀਂ ਫਗਵਾੜੇ ਡਾਕਟਰ ਅੰਬੇਦਕਰ ਭਵਨ ਦਸਾਂਝ ਕਲਾਂ ਜਿਹੜਾ ਰੋਡ ਦੇ ਉੱਪਰ ਹੈਗਾ,
ਅਰਬਨ ਸਟੇਟ ਫਗਵਾੜਾ ਉੱਥੇ ਸ਼ੁਰੂ ਕੀਤਾ ਸੀ, ਉਹ ਵੀ 6 ਮਹੀਨੇ ਦਾ ਬੱਚਿਆਂ ਨੇ ਜਿਹੜਾ ਕੋਰਸ ਪੂਰਾ ਕੀਤਾ। ਸਭ ਤੋਂ ਵੱਡੀ ਗੱਲ ਇਹ ਸੀ ਕਿ ਉੱਥੇ ਸਾਡੇ 25 ਦੇ 25 ਬੱਚੇ ਹੀ ਪਾਸ ਹੋਏ ਔਰ 25 ਬੱਚਿਆਂ ਨੂੰ ਹੀ ਸਿਲਾਈ ਮਸ਼ੀਨਾਂ ਦੇ ਸਰਟੀਫਿਕੇਟ ਭਾਈ ਕਨਈਆ ਜੀ ਕੇਅਰ ਸਰਵਿਸ ਵੈਲਫੇਅਰ ਸੁਸਾਇਟੀ ਵੱਲੋਂ ਦਿੱਤੇ ਗਏ। ਅਤੇ ਉਸ ਤੋਂ ਬਾਅਦ ਜਿਹੜਾ ਹੁਣ ਇਹ ਤੀਜਾ ਮੇਰਾ ਸਿਲਾਈ ਸੈਂਟਰ ਹੈ, ਇਹ ਸਾਡਾ ਪਿੰਡ ਮੰਡ ਵਿੱਚ ਸ਼ੁਰੂ ਹੋਇਆ ਹੈ, ਇਹ ਸਾਡਾ ਹੁਣੇ ਸੈਂਟਰ ਸ਼ੁਰੂ ਹੋਇਆ ਔਰ ਜਦੋਂ ਇਸ ਦੇ ਵਿੱਚ ਵੀ 25 ਬੱਚੇ ਜਿਹੜੇ ਸਾਡੇ ਕੋਲ ਪ੍ਰੈਜੈਂਟ ਹੈ, ਇਹਨਾਂ ਦੇ ਜਦੋਂ 6 ਮਹੀਨੇ ਪੂਰੇ ਹੋ ਜਾਣਗੇ ਤਾਂ ਫਿਰ ਅਸੀਂ ਨਾਲ ਦੀ ਨਾਲ ਹੀ ਇਹਨਾਂ ਨੂੰ ਸਿਲਾਈ ਮਸ਼ੀਨਾਂ ਅਤੇ ਸਰਟੀਫਿਕੇਟ ਦੇਵਾਂਗੇ। ਬੱਚਿਆਂ ਦਾ ਟੈਸਟ ਜਿਹੜਾ ਬਹੁਤ ਹੀ ਜ਼ਰੂਰੀ ਹੈ, ਇਹ ਜਿਹੜਾ ਟੈਸਟ ਆ ਇਹ ਅਸੀਂ ਟਾਈਮ ਟੂ ਟਾਈਮ 1 ਮਹੀਨੇ ਬਾਅਦ ਵੀ ਲੈਂਦੇ ਹਾਂ, 15 ਦਿਨਾਂ ਬਾਅਦ ਵੀ ਲੈਂਦੇ ਹਾਂ। ਜੋ ਵੀ ਕੰਮ ਇਹਨਾਂ ਨੂੰ ਟੀਚਰ ਕਰਵਾਉਂਦੇ ਹੈ ਉਹ ਅਸੀਂ ਇਹਨਾਂ ਦਾ ਟੈਸਟ ਹਫ਼ਤੇ ਬਾਅਦ ਵੀ ਲਈਦਾ ਹੈ ਅਤੇ ਜਿਹੜਾ ਫਾਈਨਲ ਟੈਸਟ ਆ ਉਹ ਆਫਟਰ 6 ਮੰਥ ਜਿਹੜਾ ਆ ਉਹ ਲਿਆ ਜਾਊਗਾ। ਜਿਹੜੇ ਬੱਚਿਆਂ ਦਾ ਕੰਮ ਵਧੀਆ ਹੋਊਗਾ, ਪ੍ਰੈਕਟੀਕਲ ਵਧੀਆ ਹੋਊਗਾ, ਉਹਨਾਂ ਦਾ ਜਿਹੜਾ ਜੋ ਵੀ ਉਹਨਾਂ ਨੇ ਕੰਮ ਕੀਤਾ ਆ ਜੇ ਉਹਦੇ ਵਿੱਚੋਂ ਉਹਨਾਂ ਦੀ ਪਰਫੈਕਸ਼ਨ ਪੂਰੀ ਹੈ ਅਤੇ ਅਸੀਂ ਉਹਨਾਂ ਨੂੰ ਨਵੀਆਂ ਸਿਲਾਈ ਮਸ਼ੀਨਾਂ ਅਤੇ ਸਰਟੀਫਿਕੇਟ ਜਿਹੜੇ ਆ ਉਹ ਦਿੱਤੇ ਜਾਣਗੇ। ਅਤੇ ਇਹ ਜਿਹੜਾ ਸਾਡਾ ਸੈਂਟਰ ਹੈ ਇਹ ਭਾਈ ਕਨਈਆ ਜੀ ਕੇਅਰ ਵੈਲਫੇਅਰ ਸੁਸਾਇਟੀ ਮੋਹਾਲੀ ਵੱਲੋਂ ਚਲਾਇਆ ਜਾ ਰਿਹਾ ਆ। ਮੈਂ ਇਸ ਦੇ ਵਿੱਚ ਐਜ਼ ਏ ਕੋਆਰਡੀਨੇਟਰ ਕੰਮ ਕਰ ਰਹੀ ਹਾਂ ਅਤੇ ਮੇਰੇ ਨਾਲ ਵੀ ਸਾਡੇ ਜਿਹੜੇ ਮੰਡ ਦੇ ਸਿਲਾਈ ਟੀਚਰ ਹੈ ਉਹ ਸ਼੍ਰੀਮਤੀ ਬਲਵਿੰਦਰ ਕੌਰ ਜੀ ਉਹ ਮੇਰੇ ਨਾਲ ਖੜ੍ਹੇ ਹੈ, ਡਾਕਟਰ ਤਰਸੇਮ ਜੀ ਜੋ ਕਿ ਮੇਰਾ ਸੱਜਾ ਹੱਥ ਆ, ਮੇਰਾ ਇੱਥੇ ਤੱਕ ਪਹੁੰਚਾਉਣ ਵਿੱਚ ਉਹਨਾਂ ਦਾ ਬੜਾ ਯੋਗਦਾਨ ਹੈ। ਸੋ ਮੈਂ ਇਹਨਾਂ ਸਾਰਿਆਂ ਦਾ, ਦਾਰਾ ਸਿੰਘ ਜੀ ਅਤੇ ਹਰਮੇਸ਼ ਲਾਲ ਜੀ ਸਾਰੇ ਮੇਰੇ ਨਾਲ ਖੜ੍ਹੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਸ ਗੁਰਦੁਆਰਾ ਸਾਹਿਬ ਦੀ ਜਿਹੜੀ ਕਮੇਟੀ ਹੈ, ਜਿਹੜੇ ਉਹਦੇ ਪ੍ਰਧਾਨ ਹੈ ਸਰਬਜੀਤ ਕੁਮਾਰ ਜੀ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰੀਆ ਕਰਦੀ ਹਾਂ ਕਿ ਉਹ ਸਾਨੂੰ ਪੂਰਾ ਸਹਿਯੋਗ ਜਿਹੜਾ ਉਹ ਦੇ ਰਹੇ ਆ। ਅਤੇ ਇਸ ਦੇ ਨਾਲ ਹੀ ਅਸੀਂ ਜਿਹੜੇ ਹੋਰ ਵੀ ਪ੍ਰੋਜੈਕਟ ਕਰਦੇ ਹਾਂ, ਬੱਚਿਆਂ ਨੂੰ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦੇਣੀ, ਕਿਸੇ ਵੀ ਚੀਜ਼ ਦੀ ਲੋੜ ਆ ਅਤੇ ਉਹ ਆਪਾਂ ਇਹਨਾਂ ਦੀ ਪੂਰੀ ਕਰਨੀ ਹੈ। ਜਿੱਦਾਂ ਸਿਲਾਈ ਦੇ ਨਾਲ ਰਿਲੇਟਡ ਕੋਈ ਵੀ ਚੀਜ਼ ਚਾਹੀਦੀ ਹੈ ਉਹ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕਰਨੀ ਹੈ, ਜਿਸ ਤਰ੍ਹਾਂ ਅਸੀਂ ਇਹਨਾਂ ਨੂੰ ਸਿਲਾਈ ਦੀਆਂ ਕਿੱਟਾਂ ਉਹ ਲੈ ਕੇ ਦਿੱਤੀਆਂ ਆ। ਹੋਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਜਿਹੜੀ ਵੀ ਚੀਜ਼ ਦੀ ਲੋੜ ਹੋਊਗੀ ਉਹ ਅਸੀਂ ਪ੍ਰੋਵਾਈਡ ਕਿਸੇ ਨਾ ਕਿਸੇ ਕੋਲੋਂ ਮੰਗ ਕੇ ਜ਼ਰੂਰ ਕਰਵਾਵਾਂਗੇ ਕਿ ਬਤਾ ਕੇ ਬੱਚਿਆਂ ਦਾ ਆਪਣਾ ਖਰਚਾ ਕੋਈ ਨਾ ਹੋਵੇ, ਇਹਨਾਂ ਦਾ ਅਸੀਂ 1 ਰੁਪਈਆ ਵੀ ਕਿਸੇ ਚੀਜ਼ 'ਤੇ ਲੱਗਣ ਦੇਣਾ। ਇਹਨਾਂ ਨੂੰ ਯੂਨੀਫਾਰਮ ਵੀ ਫ੍ਰੀ ਦੇਵਾਂਗੇ, ਸਿਲਾਈ ਜਿਹੜੀ ਕਿੱਟ ਆ ਉਹ ਵੀ ਇਹਨਾਂ ਨੂੰ ਫ੍ਰੀ ਦਿੱਤੀ ਜਾਊਗੀ ਅਤੇ ਬਾਕੀ ਜਿਹੜਾ ਸਮਾਨ ਮੇਰੇ ਕੋਲ ਆਊਗਾ ਕਿਸੇ ਸੰਸਥਾ ਦੇ ਵੱਲੋਂ, ਜੇ ਕੋਈ ਬੱਚਾ ਦੂਰੋਂ ਆਉਂਦਾ ਆ ਤਾਂ ਮੇਰੀ ਇਹੀ ਇੱਛਾ ਆ ਕਿ ਮੈਂ ਉਹਨੂੰ ਸਾਈਕਲ ਵੀ ਪ੍ਰੋਵਾਈਡ ਕਰਵਾ ਕੇ ਦੇਵਾਂ। ਇੱਕ ਕੁੜੀ ਹੈਗੀ ਆ ਮੇਰੇ ਕੋਲ ਰਾਣੀ ਨਾਂ ਦੀ ਹੈ, ਉਹ ਆ ਰਹੀ ਸ਼ਿਵਨਗਰ ਤੋਂ, ਉਹਦੇ ਆਉਣ ਦੀ ਬੜੀ ਪ੍ਰੋਬਲਮ ਹੈ ਜੀ, ਬਹੁਤ ਦੂਰ ਤੋਂ ਆਉਂਦੀ ਹੈ ਅਤੇ ਮੈਂ ਕਿਸੇ ਸੰਸਥਾ ਨੂੰ ਕਿਹਾ ਹੋਇਆ ਆ ਕਿ ਉਸ ਬੱਚੀ ਦੀ ਜਿਹੜੀ ਮਦਦ ਜ਼ਰੂਰ ਕਰਨੀ ਹੈ। ਇੱਕ ਤਾਂ ਉਸ ਦੀ ਮਾਂ ਨਹੀਂ ਹੈਗੀ ਉਸ ਲੜਕੀ ਦੀ, ਬਿਨਾਂ ਮਾਂ ਤੋਂ ਜਿਹੜੇ ਬੱਚੇ ਆ ਉਹ ਤੁਹਾਨੂੰ ਪਤਾ ਕਿੱਦਾਂ ਦੇ ਹੁੰਦੇ ਆ, ਪਰ ਉਹ ਮੇਰੀ ਸਟੂਡੈਂਟ ਹੋਣ ਦੇ ਨਾਤੇ ਮੈਂ ਚਾਹੁੰਦੀ ਹਾਂ ਕਿ ਉਹ ਵੀ ਉਚਾਈਆਂ 'ਤੇ ਜਾਵੇ, ਉਹਨੂੰ ਮੈਂ ਸਾਈਕਲ ਜਿਹੜਾ ਹੈ ਜ਼ਰੂਰ ਲੈ ਕੇ ਦਊਂਗੀ ਤਾਂ ਕਿ ਉਹਨੂੰ ਸੈਂਟਰ ਆਉਣ ਵਿੱਚ ਕੋਈ ਪ੍ਰੋਬਲਮ ਨਾ ਹੋਵੇ। ਸੋ ਇਹ ਜਿਹੜੇ ਸਾਡੇ ਛੋਟੇ ਛੋਟੇ ਪ੍ਰੋਜੈਕਟ ਆ ਇਹ ਹੈਗਾ ਵਿਮਨ ਇੰਪਾਵਰਮੈਂਟ, ਵਿਮਨ ਇੰਪਾਵਰਮੈਂਟ ਨੂੰ ਅਸੀਂ ਕਿੱਦਾਂ ਹਾਈ ਅਪ ਕਰਨਾ ਹੈਗਾ, ਕਿਵੇਂ ਅਸੀਂ ਇਹਨੂੰ ਉਚਾਈਆਂ 'ਤੇ ਲੈ ਕੇ ਜਾਣਾ ਹੈ, ਕਿੱਦਾਂ ਇਹਨਾਂ ਲੜਕੀਆਂ ਨੂੰ ਅਸੀਂ ਪੈਰਾਂ 'ਤੇ ਖੜ੍ਹੇ ਕਰਨਾ ਹੈ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇੱਕ ਮਾਂ ਦੀ ਜ਼ਿੰਮੇਵਾਰੀ ਹੈ, ਇੱਕ ਟੀਚਰ ਦੀ ਜ਼ਿੰਮੇਵਾਰੀ ਹੈ, ਇੱਕ ਸੰਸਥਾ ਦੀ ਜ਼ਿੰਮੇਵਾਰੀ ਹੈ, ਇੱਕ ਉਸ ਪਿੰਡ ਦੀ ਜ਼ਿੰਮੇਵਾਰੀ ਹੁੰਦੀ ਹੈ ਜਿੱਥੇ ਕਿ ਇਹ ਸੈਂਟਰ ਚੱਲਦਾ ਹੈ। ਸੋ ਥੈਂਕ ਯੂ ਵੈਰੀ ਮੱਚ। ਮਾਂ ਬੰਗਲਾ ਮੁਖੀ ਧਾਮ ਗੁਲਮੋਹਰ ਸਿਟੀ ਨਜ਼ਦੀਕ ਲੰਮਾ ਪਿੰਡ ਚੌਂਕ ਜਲੰਧਰ ਵਿੱਚ ਸ਼੍ਰੀ ਸ਼ਨੀ ਦੇਵ ਮਹਾਰਾਜ ਕੇ ਨਿਮਿਤ ਸ਼ਰੰਖਲਾਬੱਧ ਸਪਤਾਹਿਕ ਦਿਵਯ ਹਵਨ ਯੱਗ ਕਾ ਆਯੋਜਨ ਕੀਆ ਗਿਆ। ਸਰਵਪ੍ਰਥਮ ਬ੍ਰਾਹਮਣ ਦੁਆਰਾ ਮੁਖੀ ਯਜਮਾਨ ਸੋਨੂੰ ਛਾਵੜਾ ਸੇ ਪਹਿਲੇ ਪੰਚੋਪਚਾਰ ਪੂਜਨ, ਸ਼ੋਟਸ਼ੋਪਚਾਰ ਪੂਜਨ, ਨਵਗ੍ਰਹਿ ਪੂਜਨ ਉਪਰੰਤ ਸਪਰਿਵਾਰ ਹਵਨ ਯੱਗ ਵੀ ਆਹੂਤੀਆਂ ਡਲਵਾਈ ਗਈ। ਦੋਵੇਂ ਸ਼੍ਰੀ ਸ਼ਨੀਦੇਵ ਮਹਾਰਾਜ ਕੇ ਨਿਮਿਤ ਸ਼ਰੰਖਲਾਬੱਧ ਸਪਤਾਹਿਕ ਦਿਵਯ ਹਵਨ ਯੱਗ ਵੀ ਪੂਰਨ ਆਹੂਤੀ ਉਪਰੰਤ
आए हुए भक्तजनों से अपनी बात कहते हुए सिद्ध माँ मंगलामुखी धाम के प्रेरक प्रवक्ता नवजीत भारद्वाज ने कहा कि हर किसी को जिंदगी चुनौतियां देती है, जिंदगी किसी के भी साथ न्याय नहीं करती, लेकिन सत्य धर्म क्या है ये आप जानते हो। भले ही आपको जीवन में वे सब कुछ ना मिले जिसके आप हकदार हो या आपके अत्यंत अपमान की जिंदगी जी हो, लेकिन आपको इस बात की छूट नहीं कि इन सभी चीज़ों के ना मिलने से आप अधर्म की राह पर चल पड़े। महत्व इस बात का है कि आप उस समय उस संकट का सामना कैसे करते हैं। इस अवसर पर श्वेता भारद्वाज, निर्मल शर्मा, पूनम प्रभाकर, सरोज बाला, राकेश प्रभाकर, समीर कपूर, वृंद्र कुमार शर्मा, अजीत कुमार, बाबा खन्ना, अशोक कुमार, जोगिंदर सिंह, मनीष शर्मा, सुखा मंदी, अवतार सैनी, परमजीत सिंह, केतन शर्मा, दिशांत सैनी, प्रदीप शर्मा, सोनू छाबड़ा, सुरेंद्र सिंह बाबा, सुनील, दीपक, प्रिंस कुमार ठाकुर, बलदीप सिंह सहित भारी संख्या में भक्तजन उपस्थित रहे। वही हवन यज्ञ उपरांत विशाल लंगर भंडारे का आयोजन भी किया गया। जालंधर से हलचल के लिए कैमरामैन सुरेंद्र बाबा की रिपोर्ट। जय माँ बगलामुखी जी। अज माँ बगलामुखी धाम जो कि गुलमोहर सिटी के कोल स्थित है, उत्थे शनिदेव जी के निमित हवन यज्ञ का आयोजन जिहड़ा कि हर शनिवार किया जाता है। उस कड़ी के विच इह जिहड़ा शनिवार का हवन यज्ञ किया गया और प्रभु भक्त जिहड़े सवेर तो इन्होंने मंदिर परिसर च पहुँच के शनिदेव जी का आशीर्वाद प्राप्त किया और माँ बगलामुखी जी का भी आशीर्वाद प्राप्त किया। मैं इत्थे भी कहना चाहना कि कल नूं हवन यज्ञ जिहड़ा अलौकिक हवन यज्ञ किया जा रहा है माँ बगलामुखी जी के निमित, उत्थे सारे भगत जिहड़े है सवेरे 8:30 मंदिर परिसर में पहुँच के महामाई का आशीर्वाद प्राप्त कर। कल दा वी कह रहे हो। जय श्री शनिदेव महाराज। अज श्री शनिदेव महाराज जी के निमित्त जिहड़ा सप्ताहिक दिव्य हवन यज्ञ का आयोजन किया जाता वह किया गया और प्रभु भगतों ने बड़े ही तन्मयता दे नाल और प्रभु के चरणों के नाल लग के हवन यज्ञ च आहुतियां डालियां और अपने अपने परिवार लिए कुशल क्षेम मंगी है। असं यही शनिदेव महाराज जी के चरणों च अरदास बेनती करते हैं कि प्रभु इदा ही अपना आशीर्वाद सारे बच्चों के उत्ते बना के रखो। इस दे नाल नाल मैं दसना चाहना कि हर महीने के लास्ट संडे जिहड़ा मासिक हवन यज्ञ का आयोजन किया जाता वह कल 30 जून नूं मंदिर परिसर च होएगा। सवेरे 8:30 तो हवन यज्ञ शुरू होएगा। साडी करवद प्रार्थना है सारे धर्म प्रेमियों अगे कि हवन यज्ञ च पहुँचो। महामाई के निमित्त ये जिहड़ा विशाल अलौकिक हवन यज्ञ है, इस आ के नाना प्रकार दीयां जिहड़ियां जड़ियां बूटियां नाल हवन यज्ञ किया जाता है और महामाई के चरणों के विच अरदास बेनतियां कीतियां जांदियां। आप भी आओ अपने परिवार नाल पहुँच के महामाई के दरबार से अपने जिहड़े विचार अपने जिहड़े कष्ट है महामाई के चरणों च रखो और अपनियां झोलियां खुशियां नाल भर के लैके जाओ। और इस तों उपरांत एक विशाल लंगर भंडारे का भी आयोजन किया जा रहा, तुसीं सारिआं ने पहुँचना आ के हवन यज्ञ च आहुतियां डाल के और लंगर भंडारे का जिहड़ा महामाई का आशीर्वाद ग्रहण करना। साडे वल्लों समूह सेवादारां वल्लों जी आयां नूं है, आप भी आओ अपने परिवार दे नाल पहुँच के प्रभु का आशीर्वाद। रमन शिव मंदिर पृथ्वी नगर जालंधर में मासिक चौंकी का आयोजन किया गया जिसमें प्रसिद्ध गायिका कोमल खुशी व राजू मोरियन पाटी द्वारा माता रानी का गुणगान कर उपस्थित भक्तों को झूमने पर विवश कर दिया। इस दौरान मंदिर की स्त्री सत्संग सभा की मंजू सहगल, कोमल अरोड़ा, मधु शर्मा, उषा, ज्योति अरोड़ा, वीना शर्मा, रितु मल्होत्रा, कांता बहन, रक्षा बहन, महंत अशोक शर्मा, विक्की अरोड़ा, मोनू शर्मा, संजू सहगल, संतोष शर्मा, अमित शर्मा, बंटी, ललित शर्मा, सनी शर्मा, प्रवीण मल्होत्रा सभी ने तन मन से सेवा की और आरती उपरांत लंगर का आयोजन भी किया गया। तो वहीं हर महीने के आखिरी मंगलवार को भव्य चौकी का आयोजन मंदिर कमेटी द्वारा किया जाता है। जालंधर से हलचल के लिए कैमरामैन सुरेंद्र बाबा की रिपोर्ट।
ਜੈ ਮਾਤਾ ਦੀ। ਅੱਜ ਬੜਾ ਹੀ ਭਾਗਾਂ ਵਾਲਾ ਦਿਨ ਆ, ਬੜਾ ਮਾਤਾ ਕਮੱਖਿਆ ਦੇਵੀ ਮਾਤਾ ਜੀ ਦਾ ਔਰ ਮਾਤਾ ਬਗਲਾ ਮੁਖੀ ਦੇ ਮੰਦਰ ਆ ਕੇ ਮਨ ਨੂੰ ਬੜੀ ਪ੍ਰਸੰਨਤਾ ਹੋਈ ਔਰ ਮਨ ਨੂੰ ਸ਼ਾਂਤੀ ਮਿਲੀ ਹੈ। ਮੈਂ ਸਾਰੇ ਭਗਤਾਂ ਮੁਹਰੇ ਬੇਨਤੀ ਕਰੂੰਗਾ, ਤੁਸੀਂ ਵੀ ਆ ਕੇ ਇਸ ਦਰਬਾਰ 'ਤੇ ਨਤਮਸਤਕ ਹੋਵੋ ਔਰ ਮਹਾਮਾਈ ਦਾ ਆਸ਼ੀਰਵਾਦ ਲਓ। ਮਹਾਮਾਈ ਦਾ ਇੱਥੇ ਆ ਕੇ ਹਵਨ ਕਰੋ, ਪੂਜਾ ਕਰੋ, ਜਿਹਦੇ ਨਾਲ ਕਿ ਸਾਡੇ ਸਾਰੇ ਪਰਿਵਾਰਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਮਨ ਦੀ ਸ਼ਾਂਤੀ ਮਿਲੇ ਔਰ ਮਹਾਮਾਈ ਕੋ ਜੋ ਤੁਸੀਂ ਮੰਗਣਾ ਉਹ ਮੰਗੋ। ਹਰ ਮਾਤਾ ਰਾਣੀ ਹਰ ਮੁਰਾਦ ਪੂਰੀ ਕਰਦੀ ਹੈ,
ਜੈ ਮਾਤਾ ਦੀ, ਜੈ ਮਾਤਾ। ਬੂਟੀ ਰਾਮ ਭੱਲਾ ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਪ੍ਰਭੂ ਜਨੋ ਮੇ ਜਾ ਵੀ ਰਹੇ ਹੈ, ਉਨਕੀ ਆਤਮਿਕ ਸ਼ਾਂਤੀ ਕੇ ਲਈ ਜਲੰਧਰ ਕੇ ਕਪੂਰਥਲਾ ਚੌਂਕ ਸਥਿਤ ਸ਼੍ਰੀ ਮਹਾਵੀਰ ਜੈਨ ਭਵਨ ਮੇ ਸ਼ਰਧਾਂਜਲੀ ਸਭਾ ਕਾ ਆਯੋਜਨ ਕੀਆ ਗਿਆ। ਇਸ ਮੌਕੇ ਪਰ ਪੰਡਿਤੋ ਦੁਆਰਾ ਸ਼੍ਰੀ ਗੁਰੂ ਗ੍ਰੰਥ ਜੀ ਕੇ ਪਾਠ ਕਾ ਭੋਗ ਡਾਲਕਰ ਸਵਰਗੀ ਬੂਟੀ ਰਾਮ ਭੱਲਾ ਕੀ ਆਤਮਿਕ ਸ਼ਾਂਤੀ ਹੇਤੁ ਪ੍ਰਾਰਥਨਾ ਕੀ ਗਈ। ਇਸ ਅਵਸਰ ਪਰ ਰਾਜੂ ਸ਼ਾਰਦਾ, ਦਿਨੇਸ਼ ਸਰਨਾ, ਅਸ਼ੋਕ ਸ਼ਰਮਾ, ਪੂਰਵ ਵਿਧਾਇਕ ਕੇ ਡੀ ਭੰਡਾਰੀ, ਡਾਕਟਰ ਸੁਸ਼ਮਾ ਸ੍ਰੇਸ਼ਠਾ, ਸੇਵਾ ਸਿੰਘ, ਹੀਰਾ ਸਿੰਘ, ਡਾਕਟਰ ਐਸ ਪੀ ਐਸ ਗਰੋਵਰ, ਰਤਨ ਲਾਲ ਭਗਤ ਵ ਪਰਿਵਾਰਿਕ ਸਦੱਸਿਓ ਮੀ, ਵਿਮਲਾ ਭੱਲਾ, ਰਮਨ ਭੱਲਾ, ਗੀਤਾ ਭੱਲਾ, ਵਰੁਣ ਭੱਲਾ, ਮਨੀਸ਼ਾ ਭੱਲਾ, ਯੁਵਾਨ ਭੱਲਾ, ਅਨੀਤਾ, ਅਰੁਣ ਕੋਹਲੀ, ਬਬੀਤਾ, ਸੁਖਦੇਵ ਨਈਅਰ, ਗੌਰਵ ਸਾਗਰ ਸਹਿਤ ਸ਼ਹਿਰ ਕੇ ਵਪਾਰਿਕ, ਧਾਰਮਿਕ ਔਰ ਰਾਜਨੀਤਿਕ ਵਰਗ ਸੇ ਜੁੜੇ ਲੋਗੋ ਨੇ ਪਹੁੰਚ ਕਰ ਸਵਰਗੀ ਬੂਟੀ ਰਾਮ ਭੱਲਾ ਕੋ ਭਾਵਿਨੀ ਸ਼ਰਧਾਂਜਲੀ ਅਰਪਿਤ। ਇੱਕ ਪਹਿਲਾ ਦਿਨ ਜੋ ਜਨਮ ਕਾ ਹੈ ਔਰ ਦੂਸਰਾ ਇਸ ਸੰਸਾਰ ਸੇ ਪ੍ਰਸਥਾਨ ਕਾ, ਤੋ ਐਸੇ ਜੋ ਦਿਵਯਾਤਮਾ ਅਗਰ ਭੱਲਾ ਜੀ ਕੇ ਜੀਵਨ ਕਾ ਉਨਕੀ ਸਮ੍ਰਿਤਿਓ ਕੋ ਅਗਰ ਯਾਦ ਕਰੇ ਤੋ ਐਸੇ ਮਹਾਪੁਰਸ਼ ਕੋਈ ਪੂਰਵ ਜਨਮ ਕੇ ਕੋਈ ਤਪੋਨਿਸ਼ਨ ਪਟਕਾ ਕੇ ਕੋਈ ਯੋਗੀ ਹੀ ਹੁੰਦੇ, ਕਿਉਂਕਿ ਉਨਕੇ ਅੰਦਰ ਜੋ ਸੇਵਾ ਕਾ ਭਾਵ ਥਾ, ਜੋ ਕਰਤਵਯ ਪ੍ਰਾਇਣਤਾ ਥੀ, ਜੋ ਪਰੋਪਕਾਰ ਕਾ ਭਾਵ ਥਾ, ਇਹ ਸਾਧਾਰਣ ਮਨੁਸ਼ ਮੇ ਹੋ ਨਹੀਂ ਸਕਦਾ। ਜਾਇ ਮਾਨਵ ਪੁਰਸ਼ਮ ਯਾ ਪਸੀਨ ਮਧੁਸੂਦਨਾ, ਪਹਿਲਾ ਦਿਨ ਜੋ ਜਨਮ ਕਾ ਹੋਤਾ ਹੈ, ਜਿਸ ਸਮੇਂ ਮਨੁਸ਼ ਕੀ ਜਬ ਸਭ ਸਾਰੀ ਇੰਦਰੀਆਂ ਵਿਕਲ ਰਹਿਤੀ ਹੈ, ਕੋਈ ਸਮਰਥ ਨਹੀਂ ਰਹਿਤਾ, ਉਸ ਸਮੇਂ ਉਸ ਪਰਮਪਿਤਾ ਪਰਮਾਤਮਾ ਮਧੁਸੂਦਨ ਕੀ ਕਿਰਪਾ ਦ੍ਰਿਸ਼ਟ ਪੜ ਜਾਏ ਔਰ ਅੰਤਿਮ ਸਮੇਂ ਮੇ ਹਮ ਆਪਣੇ ਜੀਵਨ ਮੇ ਐਸੇ ਕਰਮ ਕੋ ਕਰੇ ਕਿ ਜਿਸਸੇ ਅੰਤਿਮ ਸਮੇਂ ਮੇ ਉਸ ਪਰਮਪਿਤਾ ਪਰਮਾਤਮਾ ਭਗਵਾਨ ਸ਼ਿਆਮ ਸੁੰਦਰ ਕੇ ਚਰਣਾਰ ਬਿੰਦੂ ਕਾ ਧਿਆਨ ਕਰਦੇ ਹੋਏ, ਉਨਕਾ ਮੁਖਾਰ ਬਿੰਦੂ ਕਾ ਦਰਸ਼ਨ ਕਰਦੇ ਹੋਏ ਸੰਸਾਰ ਕੋ ਜਾਣੇ, ਤੋ ਐਸੇ ਭੱਲਾ ਜੀ ਕਾ ਵੀ ਜੋ ਜਨਮ ਥਾ 10 ਅਕਤੂਬਰ 1929 ਕੇ ਦਿਨ ਮੋਤੀ ਰਾਮ ਭੱਲਾ ਜੀ ਔਰ ਮਲਾਵਾ ਦੇਵੀ ਜੀ ਕੇ ਘਰ ਮੇ ਟਾਂਡਾ ਮੈਂ ਉਨਕਾ ਜਨਮ ਹੁਆ ਥਾ। ਦਿਨ ਥਾ ਆਸ਼ਵਿਨ ਸ਼ੁਕਲ ਪਕਸ਼ ਕੀ ਅਸ਼ਟਮੀ ਥੀ, ਯਾਨੀ ਕਿ ਨਵਰਾਤਰੀ ਕੀ ਅਸ਼ਟਮੀ ਥੀ। ਆਪਣੇ ਸਮਰਣ ਮੈਂ ਬਤਾਤੇ ਦੇ ਕਿ ਮਾਤਾ ਨੇ ਨਵਰਾਤਰਾ ਕੀ ਪੂਰੀ ਜੋਤੇ ਜਲਾਈ ਥੀ। ਇਹਨਾਂ ਦੀ ਜੀਵਨੀ ਬਾਰੇ ਤਾਂ ਚਰਚਾ ਇਹਨਾਂ ਨੇ ਕਾਫੀ ਕੀਤੀ ਆ, ਤਕਰੀਬਨ 36-37 ਸਾਲ ਤੋਂ ਮੇਰਾ ਇਹਨਾਂ ਦੇ ਨਾਲ ਸੰਬੰਧ ਸੀ। ਜਿਸ ਤਰ੍ਹਾਂ ਕਿ ਇਹਨਾਂ ਨੇ ਦੱਸਿਆ, ਮੰਦਰ ਦੇ ਵਿੱਚ ਸਾਡੀ ਕਲੋਨੀ ਵਿੱਚ ਇੱਕ ਮੰਦਰ ਆਦਰਸ਼ ਮੰਦਰ ਦੇ ਨਾਂ 'ਤੇ ਆ, ਜਿਹੜਾ ਕਿ ਇਹਨਾਂ ਦੇ ਨਾਂ ਨਾਲ ਹੀ ਜਾਣਿਆ ਜਾਂਦਾ। ਔਰ ਉਹ ਮੰਦਰ ਜਦ ਸੇਵਾ ਇਹਨਾਂ ਨੇ ਲਈ 87-88 ਦੀ ਗੱਲ ਆ, ਅਤੇ ਉਦੋਂ ਮੰਦਰ ਦੇ ਵਿੱਚ ਕੋਈ ਵਿਵਸਥਾ ਨਹੀਂ ਸੀ, ਸਿਰਫ ਮਿੱਟੀ ਦੀਆਂ ਮੂਰਤੀਆਂ ਇੱਟਾਂ ਦੀਆਂ ਥੜੀ ਬਣਾ ਕੇ ਉਦੋਂ ਉੱਤੇ ਰੱਖੀਆਂ ਹੁੰਦੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਸੇਵਾ ਮਿਲੀ, ਇਹਨਾਂ ਨੇ ਇੰਨਾ ਬੁਲੰਦੀਆਂ ਵਿੱਚ ਕੰਮ ਕੀਤਾ, ਇੰਨਾ ਉੱਥੇ ਮਤਲਬ ਜਾਨ ਮਾਰ ਕੇ ਕੰਮ ਕੀਤਾ ਔਰ ਫਨਾਇਸ਼ ਦੇ ਵਿੱਚ ਇੰਨੀ ਸਾਨੂੰ ਮਦਦ ਕੀਤੀ ਔਰ ਆਪਣੀ ਪੂਰੀ ਕਮੇਟੀ ਕੋਲ ਉਹਨਾਂ ਨੇ ਕੰਮ ਜ਼ੋਰ ਨਾਲ ਲਿਆ ਔਰ ਮੰਦਰ ਨੂੰ ਅੱਜ ਬਹੁਤ ਵੱਡਾ ਹਾਲ ਬਣਾਇਆ, ਵਿਸ਼ਾਲ ਬਣਾਇਆ। ਜਿਹੜੇ ਮੰਦਰ ਨੂੰ ਲੋਕ ਜਾਣਦੇ ਆ ਉਹਨਾਂ ਨੂੰ ਪਤਾ ਹੋਵੇਗਾ, ਔਰ ਮੰਦਰ ਦੇ ਲਈ ਇਹਨਾਂ ਨੇ ਜਾਨ ਜੀਵਨ ਮਤਲਬ ਪੂਰਾ ਦਾਨ ਦਿੱਤਾ। ਜਿੰਨਾ ਕਿ ਇਹ ਘਰ ਪਰਿਵਾਰ ਦੇ ਧਿਆਨ ਰੱਖਦੇ ਸੀ,
ਉਸ ਤੋਂ ਬਾਅਦ ਇਹ ਮੰਦਰ ਦਾ ਧਿਆਨ ਰੱਖਦੇ ਸੀਗੇ, ਪਰਿਵਾਰ ਦੀ ਤਰ੍ਹਾਂ ਮੰਦਰ ਨੂੰ ਸਮਝਦੇ ਸੀ। ਮੰਦਰ ਕਮੇਟੀ ਜਿਸ ਤਰ੍ਹਾਂ ਕਿ ਪਰਿਵਾਰ ਦੇ ਵਿੱਚ ਵੀ ਪੂਰਾ ਸੁਪਨ ਰਹੇ ਆ, ਇਸ ਤਰ੍ਹਾਂ ਹੀ ਮੰਦਰ ਕਮੇਟੀ ਵੀ ਪੂਰੀ ਇਹਨਾਂ ਨੇ ਆਪਣੇ ਮੁਤਾਬਕ ਚਲਾਈ ਔਰ ਪਿਆਰ ਦੇ ਨਾਲ ਸਾਰਿਆਂ ਨਾਲ ਸੰਬੰਧ ਰੱਖੇ। ਔਰ ਮੈਨੂੰ ਯਾਦ ਆ ਇੱਥੇ ਬੈਠੇ ਮੇਰੇ ਵੱਡੇ ਭਾਈ ਸਾਹਿਬ ਆਪਣੇ ਗਣੇਸ਼ ਸਰਨਾ ਜੀ, ਇਹਨਾਂ ਦੇ ਫਾਦਰ ਸਾਹਿਬ ਪਿਤਾ ਜੀ ਇਹਨਾਂ ਦੇ ਜੋੜੀਦਾਰ ਹੁੰਦੇ ਸੀ, ਇਹਨਾਂ ਦੀ ਹਮ ਉਮਰ ਹੁੰਦੇ ਸੀ, ਉਹ ਵੀ ਇਹਨਾਂ ਦੇ ਨਾਲ ਸੀ ਉਦੋਂ। ਔਰ ਇਹ ਦੋਨਾਂ ਨੇ ਐਸੀ ਜੋੜੀ ਸੀ ਵੀ ਜਦੋਂ ਵੀ ਮਨਿੰਦਰ ਫਰਮਾਇਸ਼ ਦੀ ਕਮੀ ਆਉਂਦੀ ਸੀ ਤੇ ਇਹਨਾਂ ਨੇ ਕਦੀ ਫਰਮਾਇਸ਼ ਦੀ ਪਰਵਾਹ ਨਹੀਂ ਸੀ ਕੀਤੀ। ਹਰ ਵੇਲੇ ਕੰਮ ਕਰਨ ਲਈ ਤਿਆਰ ਹੁੰਦੇ ਸੀ, ਫਰਮਾਇਸ਼ ਲਈ ਕਹਿੰਦੇ ਜਿੱਥੇ ਕਮੀ ਆਉਂਦੀ ਸੀ ਨਾਲ ਦੀ ਨਾਲ ਸੀ। ਜਿੰਨਾ ਵੀ ਅੱਜ ਰੁਪਈਆ ਮੰਦਰ ਦੇ ਵਿੱਚ ਲੱਗਿਆ, ਮੇਰਾ ਖਿਆਲ 60% ਉਹਨਾਂ ਦਾ ਹਿੱਸਾ ਇਹਨਾਂ ਦਾ ਆਪਣਾ ਬੰਦਾ ਜੀ ਗੁਜਰ ਪੰਡਿਤ ਜੀ ਮਹਾਰਾਜ ਸ਼੍ਰੀ ਮੋਤੀਰਾਮ ਭੱਲਾ ਜੀ ਕੀ ਅੰਤਿਮ ਸ਼ੋਕ ਸਵਾਲ ਵਾਸਤੇ ਬਜ਼ੁਰਗਾਂ ਪਹਿਲਾਂ ਬਣਿਆ ਟੁੱਟਾ ਹੋਇਆ ਫੂਲ ਖੁਸ਼ਬੂ ਦੇ ਜਾਂਦਾ, ਬੀਤੇ ਹੋਏ ਪਲ ਯਾਦਾਂ ਚ ਹੋ ਜਾਂਦੇ ਹਨ। ਹਰ ਸ਼ਖਸ ਦਾ ਆਪਣਾ ਅੰਦਾਜ਼ ਹੁੰਦਾ ਹੈ ਜੀਵਨ, ਕੋਈ ਜ਼ਿੰਦਗੀ ਮੇਂ ਫੂਲ, ਕੋਈ ਜ਼ਿੰਦਗੀ ਮੇਂ ਪਿਆਰ, ਔਰ ਕੋਈ ਪਿਆਰ ਮੇਂ ਜ਼ਿੰਦਗੀ ਦੇ ਜਾਂਦਾ ਹੈ। ਐਸੇ ਹੀ ਸੁਭਾਅ ਕੇ ਮੋਤੀਰਾਮ ਭੱਲਾ ਜੀ ਥੇ ਜ਼ਿੰਦਗੀ ਕੇ ਸਫ਼ਰ ਮੇਂ ਕਿਸੀ ਕੇ ਵੀ ਸੰਪਰਕ ਮੇਂ ਆਏ ਉਹਨਾਂ ਪਿਆਰ ਦਿੱਤਾ, ਪਿਆਰ ਪਾਇਆ। ਪੂਰੀ ਜ਼ਿੰਦਗੀ ਮੇਂ ਉਹਨਾਂ ਨੇ ਦੇਸ਼, ਸਮਾਜ ਔਰ ਧਰਮ ਕੀ ਸੇਵਾ। ਮੇਰੇ ਸੇ ਪਹਿਲੇ ਜਿਤਨੇ ਵਕਤਾਂ ਤੇ ਸਭ ਨੇ ਬਤਾਇਆ ਕਿ ਇੰਡਸਟਰੀਅਲਿਸਟ ਕੇ ਨਾਤੇ ਉਹ ਉਦਯੋਗ ਸੰਘ ਸੇ ਜੁੜੇ ਤੋ ਉਦਯੋਗਪਤੀ ਕੀ ਜਿਤਨੀ ਸਮੱਸਿਆ ਕਿ ਵਹਾਂ ਬੈਠ ਕੇ ਸੁਣੀ ਉਸਕਾ ਹੱਲ ਕਰਨਾ। ਅਗਰ ਧਰਮ ਪ੍ਰਚਾਰ ਕੇ ਲੀਏ ਜੁੜੇ ਤੋ ਵਿਸ਼ਵ ਹਿੰਦੂ ਪਰਿਸ਼ਦ ਮੇਂ ਉਹਨਾਂ ਨੇ ਜ਼ਿਲ੍ਹਾ ਅਧਿਕਸ਼ ਕੇ ਨਾਤੇ ਧਰਮ ਕਾ ਪ੍ਰਚਾਰ ਕੀਆ। ਕਰੀਬ 25 ਸਾਲ ਸੇ ਮੰਦਿਰ ਮੇਂ ਜਿਸ ਢੰਗ ਸੇ ਉਹਨਾਂ ਨੇ ਸੇਵਾ ਕੀ, ਮੇਰੇ ਸੇ ਪਹਿਲੇ ਵਕਤਾਂ ਨੇ ਸਾਰਾ ਜਿਹੜੇ ਪਹਿਲਾਂ ਜ਼ਿਆਦਾ ਵਕਤ ਨਹੀਂ ਹੁੰਦਾ। ਰਾਸ਼ਟਰ ਸਰਵ ਸੰਘ ਦੇ ਨਾਤੇ ਉਹਨਾਂ ਨੇ ਜੋ ਉਸ ਇਲਾਕੇ ਨੇ ਸਿਰਸਿਰ ਕੋ ਜੋੜਾ, ਜੇ ਅੱਜ ਵੀ ਯਾਦ ਹੈ ਕਾਨੂੰਨ ਕੀ ਆਵਾਜ਼ ਗੂੰਜਦੀ ਹੈ। ਜਦ ਵੀ ਹਮੇ 3-4 ਦਿਨ ਬੀਚ ਮੇਂ ਸ਼ਾਖਾ ਮੇਂ ਹਮਸੇ ਨਹੀਂ ਜਾਇਆ ਜਾਂਦਾ ਤਾਂ ਸੀਧਾ ਕਰ ਰਹੇ ਹੁੰਦੇ ਥੇ ਔਰ ਰਵੀ ਜੀ ਕਹਿਤੇ ਜੀ ਉੱਤੇ ਅੰਦਰ ਆਉਣਾ ਔਰ ਬੈਠਣਾ, ਹੰਸ ਕੇ ਬਾਤ ਕਰਨੀ। ਆਜ ਵੀ ਉਨਕਾ ਖਿਲਾ ਹੁਆ ਚਿਹਰਾ ਹਮਾਰੇ ਸਾਹਮਣੇ ਤਾਂ ਉਨਕੀ ਵਾਸੇ ਆਜ ਵੀ ਦੋਸਤੀ ਜੇ ਕਬੀ ਚਾਹੀਦੇ ਵੀ ਇਹ ਯਾਦ। ਜਥੇਦਾਰ ਅਵਤਾਰ ਸਿੰਘ ਮੱਕੜ ਜੋ ਕਿ ਆਪਣੀ ਸੰਸਾਰਿਕ ਯਾਤਰਾ ਪੂਰਨ ਕਰ ਵਾਹਿਗੁਰੂ ਜੀ ਕੇ ਚਰਨੋਂ ਮੇਂ ਜਾ ਵੀ ਰਹੇ ਹਨ, ਉਨਕੀ ਆਤਮਿਕ ਸ਼ਾਂਤੀ ਹੇਤੂ ਭੋਗ ਏਵਮ ਅੰਤਿਮ ਅਰਦਾਸ ਗੁਰੂਦੁਆਰਾ ਬਾਬਾ ਬੰਦਾ ਸਿੰਘ ਬਹਾਦੁਰ ਵਰਕਸ਼ਾਪ ਚੌਂਕ ਜਲੰਧਰ ਮੇਂ ਆਯੋਜਿਤ ਕੀਤੀ। ਇਸ ਮੌਕੇ ਪਰ ਰਾਗੀ ਜਥੋਂ ਨੇ ਵੈਰਾਗ ਮੇਂ ਕੀਰਤਨ ਕਰ ਸਵਰਗੀ ਜਥੇਦਾਰ ਅਵਤਾਰ ਸਿੰਘ ਮੱਕੜ ਕੀ ਆਤਮਿਕ ਸ਼ਾਂਤੀ ਕੇ ਲਈ ਅਰਦਾਸ ਕੀ। ਇਸ ਮੌਕੇ ਪਰ ਭਾਜਪਾ ਨੇਤਾ ਅਮਰਜੀਤ ਸਿੰਘ ਅਮਰੀ ਸਹਿਤ ਸ਼ਹਿਰ ਕੇ ਵਪਾਰਿਕ, ਧਾਰਮਿਕ, ਰਾਜਨੀਤਿਕ ਔਰ ਸਮਾਜਿਕ ਵਰਗ ਸੇ ਜੁੜੇ ਲੋਕਾਂ ਨੇ ਪਹੁੰਚ ਕਰ ਸਵਰਗੀ ਜਥੇਦਾਰ ਅਵਤਾਰ ਸਿੰਘ ਮੱਕੜ ਕੋ ਸ਼ਰਧਾ ਸੁਮਨ ਅਰਪਿਤ ਕੀ। ਹਾਂ yes.
आराबंध में हलचल की गतिविधियों पर एक नजर फिर से। हरियाणा के मुख्यमंत्री नायब सिंह सैनी स्वामी मोहनदास आश्रम में नतमस्तक होने के लिए पहुंचे, गुरु मां सोमा देवी से लिया आशीर्वाद। जालंधर के बाबू जगजीवन राम चौक में आम आदमी पार्टी के नेताओं व कार्यकर्ताओं ने किया धरना प्रदर्शन, अरविंद केजरीवाल की रिहाई की मांग। जीरा में वार्षिक जोड़ मेले के उपलक्ष्य में बाबा मौज ने लंगर एंड वेलफेयर सोसाइटी ने लगाया विशाल भंडारा, इलाका विधायक नरेश कटारिया ने किया शुभारंभ। इसके साथ ही अब तक की गतिविधियां समाप्त होती हैं और ताजा जानकारी के लिए देखते रहिए हलचल।